ਹੁਣ ਤਾਂ ਕੁੱਤੇ ਮੂੰਹ ਨਹੀਂ ਲਾਉਂਦੇ। ਲਓ ਆਹ ਸੂਟ ਪਾਉਂਗੀ ਮੈਂ, ਇਹੋ ਜਿਹੇ ਸੂਟਾਂ ਨਾਲ ਤਾਂ ਅਸੀਂ ਇੰਜਣ ਸਾਫ਼ ਨਹੀਂ ਕਰਦੇ। ਆ ਮੁੰਡੇ ਦਾ ਵੇਖ ਲਓ, ਆ ਕੀ ਲਾਇਆ, ਇਹੋ ਜਿਹੇ ਕੱਪੜੇ ਤਾਂ ਮੈਂ ਆਪਣੇ ਲਾਗੀਆਂ ਨੂੰ ਨਹੀਂ ਦਿੰਦੀ। ਕੰਬਲ 150 ਰੁਪਏ ਦਾ ਮੇਰੇ ਮੱਥੇ ਮਾਰਿਆ, ਇਹੋ ਜਿਹੇ ਤਾਂ ਭਖਾਰੀ ਲਈ ਫਿਰਦੇ ਨੇ। ਲਓ ਜੀ ਆ ਟੋਕਰੀ ਵੇਖ ਲਓ, ਸ਼ਰਮ ਨਹੀਂ ਆਉਂਦੀ, ਟੋਕਰਾ ਤਾਂ ਲਿਆਉਂਦੇ ਘੱਟੋ ਘੱਟ। ਲੋਕੀ ਡਰਾਈ ਫਰੂਟ ਦਿੰਦੇ ਆ, ਸੜਿਆ ਫਰੂਟ ਮੇਰੇ ਮੱਥੇ ਮਾਰਿਆ। ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ, ਦਾਜ 'ਚ ਮੈਨੂੰ ਗੱਡੀ ਚਾਹੀਦੀ ਆ, ਤੇ ਇੱਕ ਗੱਲ ਹੋਰ, ਜੇ ਕੁੜਮਣੀ ਨੇ ਮੈਨੂੰ ਕਿੱਟੀ ਸੱਟ ਨਾ ਪਾਇਆ ਆਪਣਾ ਮੁੰਡਾ ਵਾਪਸ ਲੈ ਜੂ ਮੈਂ। ਕੱਢੋ ਚੋਲਣ ਨੂੰ ਬਾਹਰ ਕਿੱਥੇ ਆ, ਨੰਗਾ ਦੇ ਮੱਥੇ ਲਾਤਾ ਸਾਨੂੰ, ਸਮਝਿਆ ਕੀ ਤੁਸੀਂ ਸਾਨੂੰ? ਨਾ ਕਰੋ ਭੈਣ ਜੀ, ਮੈਂ ਆਪਣੀ ਚੁੰਝੀ ਤੁਹਾਡੇ ਕਦਮਾਂ 'ਚ ਰੱਖਦੀ ਆ ਭੈਣ ਜੀ। ਅਸੀਂ ਬਹੁਤ ਗਰੀਬ ਆ, ਗੱਡੀ ਨਹੀਂ ਦੇ ਸਕਦੇ। ਬੇਬੇ ਆ ਕੀ ਹੈ ਯਾਰ, ਤੇਰੇ ਇੱਕ ਪੱਤੀ ਸੱਸ ਬਣਨ ਦੇ ਸੁਪਨੇ ਨੇ ਮੇਰੇ ਵਿਆਹ ਦੇ ਸੁਪਨੇ ਦਾ ਬੇੜਾ ਗਰਕ ਕੀਤਾ ਹੋਇਆ। ਬਾਹਰ ਜਾਂਜੀ ਸਵੇਰ ਦੇ ਭੁੱਖੇ ਬੈਠੇ ਆ, ਪੁੱਛਦੇ ਆ ਕਿਤੇ ਜਾਣਾ ਮਰਨਾ ਹੈ ਜਾਂ ਘਰਾਂ ਨੂੰ ਜਾਈਏ। ਹਾਏ ਮੈਂ ਮਰ ਗਈ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਭੁੱਖ ਤੇ ਮੈਨੂੰ ਵੀ ਬੜੀ ਲੱਗੀ ਹੈ। ਚਲੋ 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 ਚਲੋ।